ਸਤਿ ਸ਼੍ਰੀ ਅਕਾਲ। ਚੈਨਲ ਪੰਜਾਬੀ ਤੇ ਕੈਨੇਡਾ ਨਿਊਜ਼ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਅਰਸ਼ਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਈਸਟ ਵੈਨਕੂਵਰ ਦੇ ਇੱਕ ਫੈਸਟੀਵਲ ਦੌਰਾਨ ਹਿੰਸਾ ਕਰਨ ਵਾਲਿਆਂ ਦੀ ਸੂਚੀ ਪੁਲਿਸ ਵੱਲੋਂ ਜਾਰੀ। 15 ਲੋਕਾਂ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਦੀ ਵੈਬਸਾਈਟ ਤੇ ਕੀਤੀਆਂ ਸਾਂਝੀਆਂ। RCMP ਵਿੱਚ ਸੁਧਾਰਾਂ ਦੇ ਲਈ ਮਿਲੀਅਨਸ ਆਫ ਡਾਲਰ ਦਾ ਨਿਵੇਸ਼ ਕਰੇਗੀ BC ਸਰਕਾਰ। ਆਪਣੇ ਹਿੱਸੇ ਦੀਆਂ ਅਸਾਮੀਆਂ ਭਰਨ ਨੂੰ ਵੀ ਦਿੱਤੀ ਮਨਜ਼ੂਰੀ, ਪਰ ਟਾਈਮ ਬੌਂਡ ਨਹੀਂ ਕੀਤਾ ਸਾਰਾ ਕੁਝ। ਐਮਰਜੈਂਸੀ ਐਕਟ ਲਾਗੂ ਕਰਨ ਨੂੰ ਲੈ ਕੇ ਕਮਿਸ਼ਨ ਦੇ ਅੱਗੇ ਪੇਸ਼ ਹੋਏ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ। ਰੱਖਿਆ ਆਪਣਾ ਪੱਖ। ਜਲਦੀ ਕਮਿਸ਼ਨ ਦੀ ਰਿਪੋਰਟ ਹੋਏਗੀ ਜਨਤਕ, ਭਲਕੇ ਪ੍ਰਧਾਨ ਮੰਤਰੀ ਟਰੂਡੋ ਕਮਿਸ਼ਨ ਅੱਗੇ ਦੇਣਗੇ ਗਵਾਹੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਈਸਟ ਵੈਨਕੂਵਰ 'ਚ 2 ਮਹੀਨੇ ਪਹਿਲਾਂ ਇੱਕ ਮਿਊਜ਼ੀਅਮ ਫੈਸਟੀਵਲ ਰੱਖਿਆ ਗਿਆ ਸੀ, ਜਿਸ ਵਿੱਚ ਕਾਫੀ ਜ਼ਿਆਦਾ ਹਿੰਸਾ ਹੋਈ। ਇਸ ਮਾਮਲੇ ਦੇ 2 ਮਹੀਨੇ ਬੀਤਣ ਤੋਂ ਬਾਅਦ ਵੈਨਕੂਵਰ ਪੁਲਿਸ ਵੱਲੋਂ 15 ਸ਼ੱਕੀਆਂ ਨੂੰ ਆਪਣੀ ਮੋਸਟ ਵਾਂਟਡ ਲਿਸਟ 'ਚ ਸ਼ਾਮਲ ਕੀਤਾ ਗਿਆ। ਇਹਨਾਂ ਦੀਆਂ ਤਸਵੀਰਾਂ ਜਾਰੀ ਕਰਦੇ ਹੋਏ ਪੁਲਿਸ ਵੱਲੋਂ ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ ਹੈ ਕਿ ਕਿਸੇ ਕੋਲ ਕੋਈ ਵੀ ਜਾਣਕਾਰੀ ਇਹਨਾਂ ਬਾਰੇ ਹੋਵੇ ਤਾਂ ਉਹ ਜ਼ਰੂਰ ਸਾਂਝੀ ਕਰ ਸਕਦਾ ਹੈ। ਇਹਨਾਂ ਵਿਅਕਤੀਆਂ ਉੱਤੇ ਦੋਸ਼ ਹੈ ਕਿ 18 ਸਤੰਬਰ ਨੂੰ ਬ੍ਰੇਕਆਊਟ ਫੈਸਟੀਵਲ ਤੇ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਅਤੇ ਦੰਗਾ ਪੜਾਉਣ ਦੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿਰੁੱਧ ਇਹ ਕਾਰਵਾਈ ਅੰਜਾਮ 'ਚ ਲਿਆਂਦੀ ਗਈ ਹੈ। 1 ਨਵੰਬਰ ਨੂੰ ਵੈਨਕੂਵਰ ਪੁਲਿਸ ਵੱਲੋਂ 10 ਸ਼ੱਕੀਆਂ ਦੀਆਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਸਨ ਅਤੇ ਹੁਣ ਸਾਰਿਆਂ ਦੀਆਂ ਤਸਵੀਰਾਂ ਜਾਰੀ ਕਰ ਦਿੱਤੀਆਂ ਗਈਆਂ। ਪੁਲਿਸ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਹੈ ਕਿ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਸਾਹਮਣੇ ਆਉਣ ਤੋਂ ਬਾਅਦ ਸੰਭਾਵਨਾ ਹੈ ਕਿ ਇਹਨਾਂ ਵੱਲੋਂ ਆਪਣੀ ਪਹਿਚਾਣ ਬਦਲਣ ਦੀ ਕੋਸ਼ਿਸ਼ ਵੀ ਕੀਤੀ ਗਈ ਹੋਵੇਗੀ। ਸਿੱਧੇ ਰੂਪ ਦੇ ਵਿੱਚ ਪੁਲਿਸ ਨੇ ਪ੍ਰੈਸ ਰਿਲੀਜ਼ 'ਚ ਆਖਿਆ ਕਿ ਇਹਨਾਂ ਲੋਕਾਂ ਦੀ ਪਹਿਚਾਣ ਵਿੱਚ ਕਮਿਊਨਿਟੀ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ ਤੇ ਅੱਗੇ ਵੀ ਉਹ ਲੋਕਾਂ ਦੇ ਸਹਿਯੋਗ ਦੀ ਆਸ ਰੱਖਦੇ ਨੇ। ਕਾਬਲੇ ਗੌਰ ਹੈ ਕਿ ਲਿਲ ਬੇਲੀ ਦਾ ਸਟੇਜ ਸ਼ੋਅ ਆਯੋਜਿਤ ਕੀਤਾ ਗਿਆ ਸੀ, ਜਿਸ ਨੂੰ ਦੇਖਣ ਦੇ ਲਈ ਕਰੀਬ 5200 ਲੋਕ ਪਹੁੰਚੇ ਹੋਏ ਸਨ, ਪਰ ਆਖਰੀ ਸਮੇਂ ਦੇ ਵਿੱਚ ਇਸ ਸ਼ੋਅ ਨੂੰ ਰੱਦ ਕਰ ਦਿੱਤਾ ਗਿਆ, ਜਿਸ ਦੇ ਬਾਅਦ ਕੁਝ ਲੋਕਾਂ ਨੇ ਉੱਥੇ ਭੰਨਤੋੜ ਸ਼ੁਰੂ ਕਰ ਦਿੱਤੀ। ਇਸ ਵਿੱਚ $3 ਲੱਖ ਦਾ ਨੁਕਸਾਨ ਹੋਇਆ। ਪੁਲਿਸ ਅਨੁਸਾਰ ਆਰੋਪੀਆਂ ਨੇ ਆਪਣੀਆਂ ਤਸਵੀਰਾਂ ਆਨਲਾਈਨ ਸਾਹਮਣੇ ਆਉਣ ਤੋਂ ਬਾਅਦ ਬੇਸ਼ੱਕ ਲੁਕਣ ਜਾਂ ਭੱਜਣ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਪਰ ਜਲਦੀ ਹੀ ਸਭ ਨੂੰ ਅਰੈਸਟ ਕਰ ਲਿਆ ਜਾਏਗਾ। ਟੋਰਾਂਟੋ ਸਿਟੀ ਕੌਂਸਲ ਵੱਲੋਂ ਆਪਣੇ ਨਵੇਂ ਕਾਰਜਕਾਲ ਦੀ ਪਹਿਲੀ ਮੀਟਿੰਗ ਬੁਲਾਈ ਗਈ ਅਤੇ ਇਸ ਦੇ ਬਾਅਦ ਮੇਅਰ ਜੌਨ ਟੋਰੀ ਮੇਅਰ ਦੀ ਕੁਰਸੀ ਤੇ ਦੁਬਾਰਾ ਵਿਰਾਜਮਾਨ ਹੋਏ, ਜਿੱਥੇ ਟੋਰੀ ਨੇ ਕਿਹਾ ਕਿ ਮੈਂ ਮਜ਼ਬੂਤ ਮੇਅਰ ਸ਼ਕਤੀਆਂ ਦੀ ਦੁਰਵਰਤੋਂ ਨਹੀਂ ਕਰਾਂਗਾ। ਮੈਂ ਇਹ ਯਕੀਨੀ ਬਣਾਉਣ ਤੇ ਧਿਆਨ ਕੇਂਦਰਿਤ ਕਰ ਰਿਹਾ ਹਾਂ ਕਿ ਓਟਵਾ ਵਿੱਚ ਹਜ਼ਾਰਾਂ ਨਵੇਂ ਘਰ ਬਣਾਏ ਜਾ ਰਹੇ ਹਨ, ਜਿਸ ਵਿੱਚ ਕਿਫਾਇਤੀ ਅਤੇ ਸਹਾਇਕ ਘਰ ਸ਼ਾਮਲ ਨੇ। ਨਵੀਂ ਸਿਟੀ ਕੌਂਸਲ ਉਹਨਾਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਮਿਲ ਕੇ ਕੰਮ ਕਰੇਗੀ, ਜਿਸ ਸਦਕਾ ਟੋਰਾਂਟੋ ਦੇ ਵਿੱਚ ਵੀ ਓਟਵਾ ਦੀ ਤਰ੍ਹਾਂ ਨਵੇਂ ਘਰਾਂ ਦਾ ਨਿਰਮਾਣ ਹੋ ਸਕੇ। At City Hall by creating a new development and growth division to streamline the process to get more housing built faster. And so I'm announcing today, pardon me, I'm announcing today that work is now fully underway to create this development and growth division to hurry up housing. This is a fundamental change to City Hall and how our government is operated, and it is all to ensure that we cut through what has too often been an approval quagmire for people that are seeking to build housing and get new homes approved as quickly as possible. Senior staff in the city are working quickly to create this division, which will be a substantial reorganization of existing staff in the main, so that they're focused more keenly, even more keenly, on the process of approval and on the delivery of housing much faster. This plan, which represents a fundamental rethink of our bureaucracy, will be a major contributor to ensuring that development applications move as efficiently as possible through our system without sacrificing necessary diligence. Staff have made some efforts to streamline approval processes over time in the past years, and the work of the new Development and Growth Division will build on that. We simply have to do better as a city, and we can do much faster so that we can get built the housing that we need, including more affordable housing. I've indicated to the city staff that I want this division up and running as quickly as possible, and that I will be using the strong mayor powers to implement it, and I expect this new model will be up and running as a result of all of that by early 2023. We're in a housing crisis in Canada, and that is being felt acutely here in the City of Toronto. We cannot shirk our responsibility as a city to get housing built, and we most certainly have to avoid making the situation worse with costly delays.
This problem wasn't created overnight, and it won't be solved overnight, but this division, I'm confident, will be a significant step forward to address it. In the weeks and months ahead, I expect to have further updates on this division and the rest of my 5-point plan as we work to deliver on the mandate the Toronto voters have given me on housing and other issues. I assure you that the steps necessary to implement the changes needed to facilitate more mid-rise on busy streets and to permit more housing options in neighbourhoods across the city will be brought forward very early in the life of the new council. I want to be very clear that this is an issue on which I am laser-focused and on which we will be acting with as much urgency as possible. Helping make sure everyone has a home will help all of us. When home ownership is out of reach and when rental supply is inadequate, affordability suffers, and it undermines Toronto's economic competitiveness, and that hurts us all, and it undermines us socially as well. We've made strong progress over the past 8 years to get housing built in Toronto, but to tackle increased affordability challenges brought on by a national housing shortage, we need to build more homes and we need to build them faster. The Development and Growth Division and the rest of the 5-point plan builds on this progress by looking critically at where we can streamline and modernize processes at City Hall. ਜਿੱਥੇ ਸਰੀ ਸ਼ਹਿਰ ਦੇ ਵਿੱਚ ਪੁਲਿਸ ਤਬਦੀਲੀ ਨੂੰ ਲੈ ਕੇ ਸਿਆਸਤ ਲਗਾਤਾਰ ਜਾਰੀ ਹੈ, ਉੱਥੇ ਹੀ ਬ੍ਰਿਟਿਸ਼ ਕੋਲੰਬੀਆ ਸਰਕਾਰ ਵੱਲੋਂ ਪੁਲਿਸ ਸੁਧਾਰਾਂ ਤੇ ਨਵੇਂ ਪੁਲਿਸ ਮੁਲਾਜ਼ਮ ਭਰਤੀ ਕਰਨ ਦੇ ਲਈ ਨਿਵੇਸ਼ ਦਾ ਐਲਾਨ ਕੀਤਾ ਗਿਆ ਹੈ। ਸਰਕਾਰ ਨੇ ਐਲਾਨ ਕੀਤਾ ਕਿ ਅਗਲੇ 3 ਸਾਲਾਂ ਦੌਰਾਨ ਪੂਰੇ ਸੂਬੇ 'ਚ ਖਾਸ ਕਰ ਪੇਂਡੂ ਇਲਾਕਿਆਂ ਦੇ ਵਿੱਚ ਪੁਲਿਸ ਸਟਾਫ ਦਾ ਪੱਧਰ ਸੁਧਾਰਨ ਦੇ ਲਈ $230 ਮਿਲੀਅਨ ਦਾ ਨਿਵੇਸ਼ ਕੀਤਾ ਜਾਵੇਗਾ, ਕਿਉਂਕਿ ਪੇਂਡੂ ਇਲਾਕਿਆਂ 'ਚ RCMP ਦੀਆਂ ਯੂਨਿਟਾਂ ਵਿੱਚ ਬਹੁਤ ਸਾਰੀਆਂ ਅਸਾਮੀਆਂ ਲੰਮੇ ਸਮੇਂ ਤੋਂ ਖਾਲੀ ਪਈਆਂ ਨੇ, ਜਿਨ੍ਹਾਂ ਨੂੰ ਭਰਨ ਦਾ ਟੀਚਾ ਅਗਲੇ 3 ਸਾਲਾਂ ਦੇ ਵਿੱਚ ਮਿਥਿਆ ਗਿਆ। ਖਾਸ ਕਰਕੇ ਮੇਜਰ ਕ੍ਰਾਈਮ ਯੂਨਿਟ, BC, ਹਾਈਵੇ ਪੈਟਰੋਲਿੰਗ ਅਤੇ ਜਿਨਸੀ ਸ਼ੋਸ਼ਣ ਦੇ ਨਾਲ ਸੰਬੰਧਿਤ ਯੂਨਿਟਸ ਦੇ ਵਿੱਚ ਆਫੀਸਰਸ ਦੀ ਕਮੀ ਪਾਈ ਜਾ ਰਹੀ ਹੈ। ਪ੍ਰੋਵਿੰਸ ਦਾ ਦਾਅਵਾ ਹੈ ਕਿ ਇਹਨਾਂ ਯੂਨਿਟਾਂ ਦੇ ਵਧਣ ਨਾਲ ਮਿਊਨਿਸਪਲ ਪੁਲਿਸ ਬਲਾਂ ਦਾ ਭਾਰ ਹਲਕਾ ਹੋਏਗਾ ਤੇ ਉਹ ਅਪਰਾਧ ਦੀਆਂ ਹੋਰ ਕਿਸਮਾਂ ਤੇ ਧਿਆਨ ਕੇਂਦਰਿਤ ਕਰ ਸਕਣਗੇ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਵੀ ਆਖਿਆ ਗਿਆ ਸੀ ਕਿ ਮੌਜੂਦਾ ਸਰਕਾਰ ਹਰ ਕਮਿਊਨਿਟੀ ਦੀ ਸੁਰੱਖਿਆ ਲਈ ਵਚਨਬੱਧ ਹੈ ਤੇ ਇਸ ਲਈ ਲਗਾਤਾਰ ਕਦਮ ਚੁੱਕੇ ਜਾਣਗੇ। BC ਸਰਕਾਰ ਮੁਤਾਬਕ ਸੂਬੇ ਵੱਲੋਂ ਦਿੱਤੇ ਫੰਡਾਂ ਦੇ ਆਧਾਰ ਤੇ ਸਰਕਾਰ ਨੂੰ 2602 ਅਧਿਕਾਰੀ ਰੱਖਣ ਦਾ ਅਧਿਕਾਰ ਹੈ ਤੇ ਪੁਲਿਸ ਸੇਫਟੀ ਮਿਨਿਸਟਰ ਮਾਈਕ ਫਾਰਨਵਰਥ ਮੁਤਾਬਕ ਵਰਤਮਾਨ ਸਮੇਂ ਦੇ ਵਿੱਚ RCMP 'ਚ ਪ੍ਰੋਵਿੰਸ਼ੀਅਲ ਸਰਕਾਰ ਦੇ ਕੋਟੇ 'ਚੋਂ 277 ਅਸਾਮੀਆਂ ਖਾਲੀ ਪਈਆਂ ਨੇ, ਜਿਨ੍ਹਾਂ ਨੂੰ ਸਰਕਾਰ ਜਲਦੀ ਤੋਂ ਜਲਦੀ ਭਰ ਸਕਦੀ ਹੈ। ਬੇਸ਼ੱਕ ਸਰਕਾਰ ਵੱਲੋਂ ਇਹ ਫੰਡ ਅਸਾਮੀਆਂ ਭਰਨੇ ਲਈ ਰੱਖੇ ਗਏ ਨੇ, ਪਰ ਇਸ ਉੱਤੇ ਕਿੰਨਾ ਸਮਾਂ ਲੱਗੇਗਾ ਇਸ ਬਾਰੇ ਕੁਝ ਸਪਸ਼ਟ ਰੂਪ 'ਚ ਨਹੀਂ ਕਿਹਾ ਗਿਆ। ਕੁੱਲ ਸਮਾਂ 3 ਸਾਲ ਦੱਸਿਆ ਗਿਆ। ਐਮਰਜੈਂਸੀ ਐਕਟ ਲਾਗੂ ਕਰਨ ਦੀ ਸਥਿਤੀ ਅਤੇ ਐਮਰਜੈਂਸੀ ਨਾਲ ਨਜਿੱਠਣ ਲਈ ਕੀਤੇ ਗਏ ਉਪਾਵਾਂ ਬਾਰੇ ਹੋ ਰਹੀ ਪੁੱਛਗਿੱਛ ਦਰਮਿਆਨ ਡਿਪਟੀ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਐਮਰਜੈਂਸੀ ਕਮਿਸ਼ਨ ਅੱਗੇ ਪੇਸ਼ ਹੋਏ। ਆਪਣੀ ਗਵਾਹੀ ਦੌਰਾਨ ਫਰੀਲੈਂਡ ਨੇ US ਦੇ ਰਾਸ਼ਟਰਪਤੀ ਜੋ ਬਾਈਡਨ ਦੇ ਸੀਨੀਅਰ ਆਰਥਿਕ ਸਲਾਹਕਾਰ ਵੱਲੋਂ ਉਹਨਾਂ ਨੂੰ ਪ੍ਰਦਰਸ਼ਨ ਬਾਰੇ 10 ਫਰਵਰੀ ਨੂੰ ਫੋਨ ਕੀਤੇ ਜਾਣ ਦੀ ਗੱਲ ਆਖੀ ਗਈ ਹੈ। ਟਰਾਂਸਪੋਰਟ ਕੈਨੇਡਾ ਦਾ ਅੰਦਾਜ਼ਾ ਹੈ ਕਿ ਪ੍ਰਦਰਸ਼ਨ ਕਾਰਨ ਐਂਬੈਸਡਰ ਬ੍ਰਿਜ ਉੱਪਰ ਹੋਈ ਨਾਕਾਬੰਦੀ ਕਾਰਨ $2.3 ਬਿਲੀਅਨ ਦਾ ਵਪਾਰ ਠੱਪ ਹੋਇਆ ਸੀ। ਆਪਣੀ ਗਵਾਹੀ ਦੌਰਾਨ ਡਿਪਟੀ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੂੰ ਵੈਕਸੀਨ ਵਿਰੋਧੀ ਪ੍ਰਦਰਸ਼ਨ ਨਾਲ ਜੁੜੇ ਹੋਏ ਲੋਕਾਂ ਦੇ ਖਾਤਿਆਂ ਨੂੰ ਫਰੀਜ਼ ਕਰਨ ਦੇ ਸਵਾਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਹਫ਼ਤੇ ਪੁੱਛਗਿੱਛ ਲਈ ਪੇਸ਼ ਕੀਤੇ ਗਏ ਅੰਕੜਿਆਂ ਮੁਤਾਬਕ ਉਸ ਦੌਰਾਨ ਲਗਭਗ 8 ਮਿਲੀਅਨ ਦੀ ਜਾਇਦਾਦ ਵਾਲੇ ਲਗਭਗ 280 ਬੈਂਕ ਖਾਤਿਆਂ ਨੂੰ ਫਰੀਜ਼ ਕਰ ਦਿੱਤਾ ਗਿਆ ਸੀ। ਫਰੀਲੈਂਡ ਨੇ ਇਸ ਕਦਮ ਦਾ ਬਚਾਅ ਕਰਦੇ ਹੋਏ ਕਿਹਾ ਕਿ ਸਰਕਾਰ ਚਾਹੁੰਦੀ ਸੀ ਕਿ ਵਿਰੋਧ ਪ੍ਰਦਰਸ਼ਨ ਸ਼ਾਂਤੀਪੂਰਵਕ ਖਤਮ ਹੋਣ ਅਤੇ ਇਹਨਾਂ ਕਦਮਾਂ ਨੇ ਪ੍ਰਦਰਸ਼ਨਕਾਰੀਆਂ ਉੱਪਰ ਪ੍ਰਦਰਸ਼ਨ ਖਤਮ ਕਰਨ ਦਾ ਦਬਾਅ ਵੀ ਬਣਾਇਆ ਹੈ। ਲੰਘੇ ਹਫ਼ਤੇ ਪ੍ਰਦਰਸ਼ਨਕਾਰੀਆਂ ਦੇ ਵਕੀਲ ਬ੍ਰੈਂਡਨ ਮਿਲਰ ਨੇ ਕਿਹਾ ਸੀ ਕਿ ਬੈਂਕ ਖਾਤਿਆਂ ਨੂੰ ਫਰੀਜ਼ ਕਰਨਾ ਕੈਨੇਡੀਅਨਸ ਦੇ ਪ੍ਰਦਰਸ਼ਨ ਕਰਨ ਦੀ ਆਜ਼ਾਦੀ ਦੇ ਅਧਿਕਾਰ ਦੀ ਉਲੰਘਣਾ ਹੈ। ਐਮਰਜੈਂਸੀ ਐਕਟ ਦੇ ਤਹਿਤ ਪ੍ਰਦਾਨ ਕੀਤੀਆਂ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਦੇਸ਼ ਦੇ ਬੈਂਕਾਂ ਅਤੇ ਹੋਰ ਵਿੱਤੀ ਸੰਸਥਾਵਾਂ ਨੂੰ ਉਹਨਾਂ ਲੋਕਾਂ ਨਾਲ ਵਪਾਰ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਸਨ ਜੋ ਸਿੱਧੇ ਜਾਂ ਅਸਿੱਧੇ ਤੌਰ ਤੇ ਵੈਕਸੀਨ ਵਿਰੋਧੀ ਪ੍ਰਦਰਸ਼ਨਾਂ ਦੇ ਨਾਲ ਜੁੜੇ ਹੋਏ ਸੀ। ਜ਼ਿਕਰਯੋਗ ਹੈ ਕਿ ਓਟਵਾ ਵਿੱਚ ਵੈਕਸੀਨ ਖਿਲਾਫ ਹੋਏ ਮੁਜ਼ਾਹਰਿਆਂ ਵੇਲੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਮਰਜੈਂਸੀ ਐਕਟ ਦਾ ਐਲਾਨ ਕੀਤਾ ਸੀ। ਕੈਨੇਡਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਐਕਟ ਦੀ ਵਰਤੋਂ ਕੀਤੀ ਗਈ ਸੀ।
ਸੋ ਕ੍ਰਿਸਟੀਆ ਫਰੀਲੈਂਡ ਤੋਂ ਬਾਅਦ ਭਲਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਕਮਿਸ਼ਨ ਦੇ ਅੱਗੇ ਪੇਸ਼ ਹੋਣਗੇ, ਜਿੱਥੇ ਉਹਨਾਂ ਵੱਲੋਂ ਆਪਣਾ ਪੱਖ ਰੱਖਿਆ ਜਾਣਾ ਹੈ। ਤੇ ਇਸ ਦੌਰਾਨ ਸਭ ਤੋਂ ਸਖਤ ਸਵਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅੱਗੇ ਹੀ ਆ ਸਕਦੇ ਨੇ। ਕੈਨੇਡਾ ਦੇ ਹੈਲਥ ਮਿਨਿਸਟਰ ਵੱਲੋਂ ਵੱਖ-ਵੱਖ ਵੈਕਸੀਨ ਖੇਤਰਾਂ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੇ ਆਖਿਆ ਕਿ ਇਸ ਫਲੂ ਦੇ ਸਮੇਂ ਦੇ ਵਿੱਚ ਬੱਚੇ ਲਗਾਤਾਰ ਬਿਮਾਰ ਹੋ ਰਹੇ ਨੇ, ਜਿਸ ਕਾਰਨ ਡਾਕਟਰਾਂ ਨੂੰ ਜ਼ਿਆਦਾ ਸਮਾਂ ਕੰਮ ਕਰਨਾ ਪੈ ਰਿਹਾ ਹੈ ਤੇ ਹਸਪੀਟਲਾਂ ਤੇ ਦਬਾਅ ਵੀ ਲਗਾਤਾਰ ਵੱਧ ਰਿਹਾ ਹੈ। ਉਹਨਾਂ ਇਸ ਮੌਕੇ तमाम ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਫਲੂ ਤੋਂ ਬਚਾਉਣ ਦੇ ਲਈ ਸ਼ਾਟਸ ਜ਼ਰੂਰ ਲਵਾਉਣ। I'll be very brief because you see all the excitement around and all the great things that are happening in this particular community. It's absolutely essential that people speak about vaccination. Vaccination is something that has made a huge difference in COVID-19, and we know it is particularly valuable right now as our children are suffering from all sorts of respiratory viruses. Our pediatric hospitals are overwhelmed. Our healthcare workers are very tired. Our families are also struggling. So now is the time to get vaccinated and to be protected, not individually, but also in a family and in a work environment, especially with the fall. It is going to be increasingly difficult. Christmas is coming too, so we want to be safer in our family environment. And the winter will also be very key. So now is the right time to do that. And for more, I'll turn to Dr. HS. The Prime Minister is leading, and he has already signaled, and he has asked me to say that explicitly, that there will be more funding through an increase in the CHD and through bilateral targeted funding, targeted on the priorities of provinces and territories. So he has said that already. That's at the level of the Prime Minister and the Premiers. My level is with the health ministers. And the good news is that with health ministers we agree on the diagnostics that we are seeing across Canada when it comes to our healthcare system, which is currently in a crisis, and that's because we're having a health workers crisis, but also agree on the solutions to that crisis. So our relationship is very strong and is very positive, and I'm continuing that relationship almost every day. Yesterday I spoke again to a couple of my health minister's colleagues. We have had 11 meetings since last year, plus the one in Vancouver 2 weeks ago. FIFA World Cup ਉੱਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਤੇ ਖਾਸ ਕਰ ਸੌਕਰ ਪ੍ਰੇਮੀਆਂ ਲਈ ਕੈਨੇਡਾ ਬੈਲਜੀਅਮ ਦਾ ਮੈਚ ਅਹਿਮ ਸੀ। ਕੈਨੇਡਾ ਦੀ ਟੀਮ ਦੀ ਪਰਫਾਰਮੈਂਸ ਅਤੇ ਭਵਿੱਖੀ ਮੈਚਾਂ ਬਾਰੇ ਚੈਨਲ ਪੰਜਾਬੀ ਵੱਲੋਂ ਸੁਖੀ ਸੰਧੂ ਹੋਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ। FIFA ਵਰਲਡ ਕੱਪ ਚੱਲ ਰਿਹਾ ਹੈਗਾ, ਜੇ ਟੀਮ ਕੈਨੇਡਾ ਦੀ ਗੱਲ ਸਭ ਤੋਂ ਪਹਿਲਾਂ ਕਰੀਏ ਕਿ ਬੈਲਜੀਅਮ ਦੇ ਨਾਲ ਮੈਚ ਜਿਹੜਾ ਹੈ ਉਹ ਕੈਨੇਡਾ ਦਾ ਹੁੰਦਾ ਗਾ, 44 ਮਿੰਟ ਤੇ ਗੋਲ ਹੁੰਦਾ ਗਾ ਉਹਦੇ ਨਾਲ, ਪਰ ਜਿਹੜਾ ਮੈਚ ਰਿਹਾ ਟੋਟਲ ਕੀ 10 ਮਿੰਟ ਤੇ ਪਲੈਂਟੀ ਜਿਹੜੀ ਉਹ ਮਿਸ ਹੁੰਦੀ ਹੈਗੀ, ਤਾਂ ਉਹ ਮੈਚ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਬੈਲਜੀਅਮ ਵਰਲਡ ਦੀ ਨੰਬਰ 2 ਦੀ ਟੀਮ ਹੈ, ਦੂਜੇ ਪਾਸੇ ਕੈਨੇਡਾ ਦਾ ਜਿਹੜਾ ਮੈਚ ਰਿਹਾ ਜਿਸ ਢੰਗ ਦੀ ਅਗਰੈਸਿਵ ਗੇਮ ਰਹੀ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਪਹਿਲਾਂ ਤਾਂ ਜੇ ਮੈਚ ਇਸ ਲੈਵਲ ਦੇ ਹੁੰਦੇ ਆ, ਟੈਕਟਿਕਸ ਹੁੰਦੇ ਆ, ਤੁਹਾਡੀ ਕੋਚਿੰਗ, ਤੁਹਾਡੀ ਗੇਮ ਪਲਾਨ, ਤੁਹਾਡੀ ਸਟ੍ਰੈਟਜੀ ਕਾਫੀ ਆਲਵੇਜ਼ ਮੇਰੀ ਸੋਚਣੀ ਚਾਹ ਹੁੰਦੀ ਹੈ ਵੀ ਵਰਲਡ ਕੱਪ 'ਚ ਮੈਚਿਸ ਵਾਸਤੇ ਤੁਹਾਨੂੰ ਗੇਮ ਸਟ੍ਰੈਟਜੀ ਹੁੰਦੀ ਹੈ, ਇੱਕ ਤਾਂ ਡਿਸਪਲਿਨ ਚਾਹੀਦਾ, ਇੱਕ ਥੋੜ੍ਹੀ ਜਿਹੀ ਲੱਕ ਵੀ ਚਾਹੀਦੀ ਹੈ, ਅਤੇ ਗੋਲ ਕੀਪਿੰਗ ਸਪੈਸ਼ਲੀ ਬੈਲਜੀਅਮ ਵਰਗੀ ਟੀਮ ਨਾਲ ਖੇਲਣਾ। ਆਈ ਥਿੰਕ ਜੌਨ ਹਰਡਮਨ ਜੋ ਆਪਣੇ ਨੈਸ਼ਨਲ ਕੋਚ ਹੈ ਮੈਨਸ ਟੀਮ ਦੇ, ਉਹਨਾਂ ਨੇ ਸਟ੍ਰੈਟਜੀ ਵਾਈਜ਼ ਇਜ਼ ਪਰਫੈਕਟ, ਉਹ ਫਰੰਟ ਫੁੱਟ 'ਤੇ ਖੇਲੇ ਆ ਪਹਿਲੇ ਮਿੰਟ ਤੋਂ। ਆਹ ਜਿਹੜੀ ਟੀਮ ਆ ਬਹੁਤ ਕੈਨੇਡਾ ਦੀ ਕਾਫੀ ਫਰਕ ਆ 86 ਦੀ ਵਰਲਡ ਕੱਪ ਟੀਮ ਤੋਂ। ਇਹਦੇ ਅਲਫੋਂਸੋ ਡੇਵੀਜ਼ ਕਾਫੀ ਪਲੇਅਰ ਜਿਹੜੇ ਬਾਹਰਲੇ ਦੇਸ਼ਾਂ 'ਚੋਂ ਆਏ ਆ, ਬੜੇ ਇੱਥੇ ਮਾਈਗ੍ਰੇਟ ਹੋਏ ਆ, ਉਹ ਐਥਲੈਟਿਕਲੀ ਫਿਜ਼ੀਕਲੀ ਉਹ ਕੇਪੇਬਲ ਹੈਗੇ ਆ ਪਲੇਅ ਕਰਨਾ। ਅੱਗੇ ਫਰਕ ਬਹੁਤ ਹੁੰਦਾ ਸੀ ਕੈਨੇਡਾ ਦੀਆਂ ਟੀਮਾਂ 'ਚੋਂ ਪਿਛਲੇ 20-25 ਸਾਲਾਂ ਤੋਂ ਐਥਲੈਟਿਕਲੀ, ਹੁਣ ਸਪੀਡ ਵਾਈਜ਼। ਸੋ ਕੈਨੇਡਾ ਪਹਿਲੇ ਮਿੰਟ ਤੋਂ ਫਰੰਟ ਫੁੱਟ 'ਤੇ ਖੇਲਿਆ। ਜੇ ਉਹਨਾਂ ਦੀ ਬੈਕ ਲਾਈਨ ਸੀ, ਉਹਨਾਂ ਨੇ ਦੇਖਿਆ ਵੀ ਸਾਨੂੰ ਹਾਈ ਖੇਲਣਾ ਪੈਣਾ ਸੈਂਟਰ ਤੱਕ, ਸੋ ਆਫ ਸਾਈਡ ਟਰੈਪ ਉਹਨਾਂ ਨੇ ਕੀਤਾ ਵੀ ਅਸੀਂ ਜੇ ਬੈਲਜੀਅਮ ਨਾਲ ਖੇਲਣਾ, ਅਸੀਂ ਸਾਰੀ ਫੀਲਡ ਤਾਂ ਨਹੀਂ ਖੇਲ ਸਕਦੇ, ਗੇਮ ਸ਼ੋਰਟ ਰੱਖੋ, ਵਿੱਚ 40 ਯਾਰਡ 20 ਯਾਰਡ ਇਸ ਪਾਸੇ ਸੈਂਟਰ ਤੋਂ 20 ਯਾਰਡ ਦੂਸਰੇ ਪਾਸੇ। ਫਿਰ ਉਹਨਾਂ ਨੇ ਕੀਤਾ ਵੀ ਇੱਕ ਬਹੁਤ ਮੇਨ ਆ ਜਿਹੜਾ ਕੈਵਨ ਡੀ ਬਰੂਇਨ, ਬੈਲਜੀਅਮ ਦਾ ਸਟਾਰ ਸੈਂਟਰ ਮਿਡ ਆ, ਮੈਨਚੈਸਟਰ ਸਿਟੀ ਨਾਲ ਖੇਲਦਾ, ਉਹਨੂੰ ਨਹੀਂ ਟਾਈਮ ਦਿੱਤਾ ਬਾਲ 'ਤੇ।
ਪਿਕ। ਸੋ ਇਹਨਾਂ ਨੇ ਦੇਖਿਆ ਵੀ ਮਿਡਫੀਲਡ 'ਚ ਜਦੋਂ ਵੀ ਬਾਲ ਮਿਲਦੀ ਹੈ ਬੈਲਜੀਅਮ ਨੂੰ ਉਦੋਂ ਹੀ ਟੈਕਲ ਚਾਹੀਦਾ, ਉਦੋਂ ਸੈਕੰਡ ਡਿਫੈਂਡਰ ਵੀ ਚਾਹੀਦਾ। ਪਹਿਲਾ ਡਿਫੈਂਡਰ ਜੇ ਬੀਟ ਹੁੰਦਾ ਸੈਕੰਡ ਡਿਫੈਂਡਰ ਉਦੋਂ ਹੀ ਨੇੜੇ ਹੋਵੇ ਅਤੇ ਭਾਵੇਂ ਫਾਉਲ ਵੀ ਤੁਸੀਂ ਦੇ ਦਿਓ ਵੀ ਪਿੱਛੇ ਆ ਜਾਓ ਬਾਲ ਦੇ। ਸੋ ਐਂਡ ਵਟ ਕੈਨੇਡਾ ਡਿਡ ਵਿਦ, ਉਹਨਾਂ ਨੇ ਆਹ ਵੀ ਦੇਖਿਆ ਵੀ ਅਸੀਂ ਕਿਵੇਂ ਬੈਲਜੀਅਮ ਦੀ ਟੀਮ ਐਕਸਪਲੋਇਟ ਕਰ ਸਕਦੇ। ਉਹ ਬੈਲਜੀਅਮ ਦੀ ਟੀਮ ਕਿੱਥੇ ਵੀਕ ਆ, ਉਹ ਆਪਦੀ ਬੈਕ ਲਾਈਨ 'ਤੇ ਵੀਕ ਆ, ਕਾਫੀ ਏਜਿੰਗ ਆ। ਸੋ ਚਾਂਸ ਤਾਂ ਬਹੁਤ ਸੀਗੇ, 20 ਸ਼ਾਟ ਲੱਗੇ। ਜਿਹੜਾ ਪੈਨਲਟੀ ਵੀ, ਮੈਂ ਵੀ ਗੋਲਕੀਪਰ ਰਿਹਾ ਬਹੁਤ ਚਿਰ, ਪੈਨਲਟੀ ਜੇ ਅਫੋਨਸੋ ਡੇਵਿਸ ਦੀ ਜਿਵੇਂ ਉਹ ਲਾਈਨ ਅਪ ਉਹਦੀ ਸੀਗੀ ਪੈਨਲਟੀ ਵਾਸਤੇ, ਉਹ ਤੁਹਾਨੂੰ ਯੂਜਲੀ ਸੈਂਟਰ 'ਚ ਰਹਿਣਾ ਚਾਹੀਦਾ ਬਾਲ ਦੇ ਪਿੱਛੇ 1 ਯਾਰਡ ਇੱਧਰ ਜਾਂ ਉੱਧਰ, ਉਹ ਅਬਾਊਟ 2.5 ਯਾਰਡਸ ਇੱਕ ਪਾਸੇ ਹੋ ਗਿਆ ਸੀਗਾ। ਸੈਕੰਡਲੀ ਉਹ ਜੇ ਉਹਦਾ ਪੈਨਲਟੀ ਵੀ ਸੀਗੀ ਉਹ ਦੂਸਰੇ ਪਲੇਅਰ ਨੂੰ, ਜੋਨਥਨ ਡੇਵਿਡ ਨੂੰ ਦੇਣੀ ਚਾਹੀਦੀ ਸੀ। ਪੈਨਲਟੀਆਂ ਉਹ ਹੀ ਪਲੇਅਰ ਨੂੰ ਲੈਣੀ ਚਾਹੀਦੀਆਂ, ਭਾਵੇਂ ਉਹ ਬੈਸਟ ਪਲੇਅਰ ਹੋਵੇ ਭਾਵੇਂ ਮਾੜਾ ਹੋਵੇ, ਜਿਹੜਾ ਆਪਦੀ ਲੀਗ ਦੀ ਟੀਮ 'ਚ ਵੀ ਉਹੀ ਲੈ ਰਿਹਾ। ਅਲਬਰਟਾ ਦੀ ਆਰਥਿਕਤਾ ਨੂੰ ਲੈ ਕੇ ਸਮੇਂ-ਸਮੇਂ ਤੇ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ। ਪ੍ਰੋਵਿੰਸ ਦੇ ਵਿੱਤ ਮੰਤਰੀ ਟ੍ਰੈਵਿਸ ਸਟੋਅਰਜ਼ ਵੱਲੋਂ 2022-23 ਦੀ ਦੂਜੀ ਤਿਮਾਹੀ ਦੌਰਾਨ ਆਰਥਿਕ ਹਾਲਤ ਉੱਪਰ ਚਾਨਣਾ ਪਾਇਆ ਗਿਆ। ਉਹਨਾਂ ਕਿਹਾ ਕਿ ਬਜਟ ਵਿੱਚ $13 ਬਿਲੀਅਨ ਸਰਪਲਸ ਰਿਕਾਰਡ ਰਾਹ ਤੇ ਚੱਲ ਰਿਹਾ ਹੈ। ਫਰਵਰੀ ਵਿੱਚ ਬਜਟ ਪੇਸ਼ ਕਰਨ ਮੌਕੇ $511 ਮਿਲੀਅਨ ਦਾ ਸਰਪਲਸ ਹੋਣ ਬਾਰੇ ਭਵਿੱਖਬਾਣੀ ਕੀਤੀ ਗਈ ਸੀ, ਪਰ $100 ਏ ਬੈਰਲ ਰੇਂਜ ਵਿੱਚ ਤੇਲ ਦੀਆਂ ਕੀਮਤਾਂ ਵਿੱਚ ਮਜ਼ਬੂਤੀ ਕਾਰਨ ਪਹਿਲੀ ਤਿਮਾਹੀ ਵਿੱਚ $13.2 ਬਿਲੀਅਨ ਸਰਪਲਸ ਬਾਰੇ ਅਪਡੇਟ ਦਿੱਤੀ ਗਈ ਸੀ। ਤੇਲ ਦੀਆਂ ਕੀਮਤਾਂ ਪ੍ਰਤੀ ਬੈਰਲ $80 ਉੱਤੇ ਆਉਣ ਕਾਰਨ ਥੋੜਾ ਫਰਕ ਜ਼ਰੂਰ ਪਿਆ ਹੈ, ਪਰ ਦੂਜੇ ਪਾਸੇ ਗੱਲਬਾਤ ਆਖੀ ਜਾ ਰਹੀ ਹੈ ਕਿ ਅਲਬਰਟਾ ਦੇ ਵਿੱਚ $13 ਬਿਲੀਅਨ ਬਜਟ ਦੇ ਵਿੱਚੋਂ ਸਰਪਲਸ ਸਰਕਾਰ ਕੋਲੇ ਰਹਿਣਗੇ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ ਆਖਿਆ ਗਿਆ ਸੀ ਕਿ ਸਰਕਾਰ ਵੱਲੋਂ ਲੋੜਵੰਦ ਲੋਕਾਂ ਦੀ ਮਦਦ ਲਈ ਕਦਮ ਚੁੱਕੇ ਜਾਣਗੇ, ਜਿਸ ਲਈ ਗੌਰਮੈਂਟ $2.4 ਬਿਲੀਅਨ ਦੇਣ ਦਾ ਐਲਾਨ ਕਰ ਚੁੱਕੀ ਹੈ। ਕਾਬਲੇ ਗੌਰ ਹੈ ਕਿ ਅਗਲੇ ਸਾਲ ਅਲਬਰਟਾ ਦੇ ਵਿੱਚ ਚੋਣਾਂ ਨੇ, ਜਿਸ ਤੋਂ ਪਹਿਲਾਂ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਵੱਲੋਂ ਜੇਸਨ ਕੇਨੀ ਨੂੰ ਹਟਾ ਕੇ ਡੈਨੀਅਲ ਸਮਿਥ ਨੂੰ ਨਵਾਂ ਪ੍ਰੀਮੀਅਰ ਬਣਾਇਆ ਗਿਆ, ਜਿਨ੍ਹਾਂ ਵੱਲੋਂ ਲਗਾਤਾਰ ਸੂਬੇ ਦੀ ਆਰਥਿਕਤਾ ਨੂੰ ਮਜ਼ਬੂਤ ਦਿਖਾਉਣ ਅਤੇ ਲੋਕਾਂ ਤੇ ਟੈਕਸਾਂ ਦਾ ਬੋਝ ਘਟਾਉਣ ਤੇ ਸਿੱਧੀ ਮਦਦ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਪਰ ਸਰਕਾਰ ਦੇ ਇਹਨਾਂ ਅੰਕੜਿਆਂ ਤੇ ਦਾਅਵਿਆਂ ਦੀ ਆਲੋਚਨਾ ਵਿਰੋਧੀ ਧਿਰ ਐਨਡੀਪੀ ਵੱਲੋਂ ਲਗਾਤਾਰ ਜਾਰੀ ਹੈ। ਓਨਟਾਰੀਓ ਦੇ ਵਿੱਚ ਮੇਅਰ ਟੋਰੀ ਦੀਆਂ ਸ਼ਕਤੀਆਂ ਵਧਾਉਣ ਲਈ ਸੂਬਾ ਸਰਕਾਰ ਇੱਕ ਬਿੱਲ ਲੈ ਕੇ ਆ ਰਹੀ ਹੈ, ਜਿਸ ਦੀ ਚਰਚਾ ਓਨਟਾਰੀਓ ਸਮੇਤ ਕੈਨੇਡਾ ਦੀ ਸਿਆਸਤ ਵਿੱਚ ਹੈ। ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਟੋਰਾਂਟੋ ਦੇ ਮੇਅਰ 1/3 ਮੈਂਬਰਾਂ ਦੇ ਸਮਰਥਨ ਨਾਲ ਸਾਰੇ ਫੈਸਲੇ ਲੈ ਸਕਣਗੇ। ਇਸ ਦੇ ਬਾਅਦ ਲਗਾਤਾਰ ਚਰਚਾ ਚੱਲ ਰਹੀ ਹੈ ਕਿ ਡੈਮੋਕ੍ਰੇਸੀ ਦੇ ਤਾਣੇ ਬਾਣੇ ਦੇ ਵਿੱਚ ਇਸ ਦਾ ਕੀ ਅਸਰ ਪਵੇਗਾ। ਹੁਣ ਓਨਟਾਰੀਓ ਐਨਡੀਪੀ ਦੇ ਟੋਰਾਂਟੋ ਦੇ ਨਾਲ ਸੰਬੰਧਿਤ ਮੈਂਬਰਾਂ ਵੱਲੋਂ ਮੇਅਰ ਜੌਨ ਟੋਰੀ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਜਿਸ ਬਿੱਲ ਰਾਹੀਂ ਉਹਨਾਂ ਨੂੰ ਵਧੇਰੇ ਸ਼ਕਤੀਆਂ ਦਿੱਤੀਆਂ ਜਾਣਗੀਆਂ ਉਸ ਨੂੰ ਵਾਪਸ ਲਿਆ ਜਾਵੇ। ਮੇਅਰ ਨੂੰ ਭੇਜੇ ਪੱਤਰ ਵਿੱਚ ਟੋਰਾਂਟੋ ਏਰੀਏ ਦੇ ਐਮਪੀਪੀਜ਼ ਨੇ ਆਖਿਆ ਕਿ ਉਹਨਾਂ ਨੂੰ ਇਸ ਗੱਲ ਤੋਂ ਬਹੁਤ ਨਾਮੋਸ਼ੀ ਹੈ ਕਿ ਟੋਰੀ ਨੇ ਪ੍ਰੀਮੀਅਰ ਡਗ ਫੋਰਡ ਨਾਲ ਇਹ ਬਿੱਲ ਪਾਸ ਕਰਵਾਉਣ ਦੇ ਲਈ ਡੀਲ ਕੀਤੀ ਹੈ। ਜੇ ਇਹ ਬਿੱਲ ਪਾਸ ਹੋ ਜਾਂਦਾ ਤਾਂ ਮੇਅਰ ਟੋਰੀ ਕੌਂਸਲ ਦੇ 1/3 ਸਮਰਥਨ ਨਾਲ ਅਹਿਮ ਫੈਸਲੇ ਕਰ ਸਕਣਗੇ। ਇਸ ਪੱਤਰ ਵਿੱਚ ਇਹ ਵੀ ਆਖਿਆ ਗਿਆ ਕਿ ਬਿੱਲ 39 ਦੇ ਪਾਸ ਹੋਣ ਨਾਲ ਜਮਹੂਰੀ ਕਦਰਾਂ ਕੀਮਤਾਂ ਦਾ ਕੋਈ ਮੁੱਲ ਨਹੀਂ ਰਹਿ ਜਾਵੇਗਾ। ਇਸ ਨਾਲ ਗੁਪਤ ਸਮਝੌਤੇ ਸਿਰੇ ਚੜਨਗੇ ਤੇ ਵੰਨ-ਸੁਵੰਨੇ ਸਕੈਂਡਲ ਵੀ ਜਨਮ ਲੈਣਗੇ। ਇਹ ਵੀ ਆਖਿਆ ਗਿਆ ਹੈ ਕਿ ਇਸ ਨਾਲ ਮਿਊਨਿਸਪਲ ਚੋਣਾਂ ਦੀ ਮਹੱਤਤਾ ਤੇ ਵੀ ਅਸਰ ਪਵੇਗਾ। ਟੋਰਾਂਟੋ ਦੇ ਲੋਕਾਂ ਦੇ ਜਮਹੂਰੀ ਅਧਿਕਾਰਾਂ ਉੱਤੇ ਵੀ ਸਰਾਸਰ ਹਮਲਾ ਹੋਵੇਗਾ। ਇਸ ਨਾਲ ਲੋਕਾਂ ਦਾ ਵਿਸ਼ਵਾਸ ਵੀ ਟੁੱਟੇਗਾ। ਇਸ ਮਸਲੇ ਨੂੰ ਲੈ ਕੇ ਮੇਅਰ ਟੋਰੀ ਵੱਲੋਂ ਬਾਕੀ ਮੇਅਰਸ ਦੇ ਨਾਲ ਸਲਾਹ ਮਸ਼ਵਰਾ ਕਰਨ ਦੀ ਗੱਲਬਾਤ ਕਈ ਵਾਰ ਆਖੀ ਗਈ ਹੈ, ਪਰ ਟੋਰੀ ਇਸ ਨੂੰ ਲੈ ਕੇ ਆਪਣਾ ਮਨ ਲਗਭਗ ਬਣਾ ਚੁੱਕੇ ਨੇ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।